ਨਗਰ ਕੌਂਸਲ ਖਰੜ ਅਧੀਨ ਆਉਂਦੇ ਪਿੰਡ ਜੰਡਪੁਰ ਵਿਖੇ ਬਰਸਾਤੀ ਪਾਣੀ ਦੀ ਨਿਕਾਸੀ ਦੇ ਪੁਖਤਾ ਪ੍ਰਬੰਧ ਨਾ ਹੋਣ ਕਰਕੇ ਸਰਕਾਰੀ ਸਕੂਲ ਅਤੇ ਪਸ਼ੂ ਡਿਸਪੈਂਸਰੀ ਸਮੇਤ ਲੋਕਾਂ ਦੇ ਘਰਾਂ ਅੰਦਰ ਮੀਂਹ ਦਾ ਪਾਣੀ ਦਾਖਲ ਹੋ ਗਿਆ। ਇਸ ਅਨਾਸ ਪਿੰਡ ਵਾਸੀਆਂ ਨੇ ਨਗਰ ਕੌਂਸਲ ਅਤੇ ਪ੍ਰਸ਼ਾਸਨ ਖਿਲਾਫ਼ ਰੋਸ ਪ੍ਰਦਰਸ਼ਨ ਕਰਦਿਆਂ ਜੰਮ ਕੇ ਨਾਅਰੇਬਾਜ਼ੀ ਕੀਤੀ। ਅੱਜ ਸਕੂਲ ਦੇ ਵਿੱਚ ਸਾਡੇ ਦੇ ਵਿੱਚ ਛੋਟੇ ਬੱਚੇ ਕੰਪਿਊਟਰ ਰੂਮ ਦੇ ਵਿੱਚ ਬੈਠ ਕੇ ਪੜ੍ਹਾਈ ਕਰ ਰਹੇ ਹੈ। ਸਕੂਲ ਦੇ ਮੂਹਰੇ ਇੰਨਾ ਪਾਣੀ ਖੜ੍ਹਿਆ, ਅੱਜ ਦਾ ਕੋਈ ਹਿਸਾਬ ਨਹੀਂ ਹੈ, ਨਾ ਬੱਚੇ ਬਾਹਰ ਨਿਕਲ ਸਕਦੇ ਹੈ। ਬਿਮਾਰੀ ਫੈਲਣ ਦਾ ਵੀ ਹੋਦਾ ਹੈ ਕਿ ਬਿਮਾਰੀ ਫੈਲ ਸਕਦੀ, ਕਿਉਂਕਿ ਮੱਛਰ ਪਾਣੀ ਖੜ੍ਹਿਆ ਇਹ ਬਿਮਾਰੀ ਜ਼ਰੂਰ ਫੈਲ ਸਕਦੀ ਹੈ। ਇਸ ਲਈ ਆਪਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਦੇ ਵਿੱਚ ਆ ਕੇ ਆਪਣਾ ਸਾਨੂੰ ਸਹਿਯੋਗ ਦਿਓ, ਜੋ ਵੀ ਸਾਡੇ ਪਾਣੀ ਦੀ ਨਿਕਾਸੀ ਹੈ ਇਹ ਸਹੀ ਕੀਤੀ ਜਾਵੇ। ਅਸੀਂ ਬੱਚਿਆਂ ਦੇ ਸਕੂਲ ਦੇ ਜੋ ਬੱਚੇ ਸਕੂਲ 'ਚ ਪੜ੍ਹ ਰਹੇ ਹੈ ਉਹਨਾਂ ਦੀ ਜੋ ਪੜ੍ਹਾਈ ਖਰਾਬ ਹੋ ਰਹੀ ਹੈ ਉਹਨਾਂ ਦਾ ਵੀ ਇੰਤਜ਼ਾਮ ਕੀਤਾ ਜਾਵੇ। ਪਾਣੀ ਦੇ ਕਾਰਨ ਜਿਹੜੇ ਹੈਗੇ ਰੂਮਸ ਤੱਕ ਨਹੀਂ ਅਸੀਂ ਪਹੁੰਚ ਪਾ ਰਹੇ, ਤਾਂ ਉਹਦੇ ਕਰਕੇ ਸਾਨੂੰ ਕੰਪਿਊਟਰ ਲੈਬ ਦੇ ਅੰਦਰ ਬੈਠ ਕੇ ਬੱਚਿਆਂ ਨੂੰ ਪੜ੍ਹਾਉਣਾ ਪੈ ਰਿਹਾ, ਅਤੇ ਜਿਹਦੇ ਕਰਕੇ ਕਿਉਂਕਿ ਸਵੇਰੇ ਵੀ ਕਾਫੀ ਇਹਦੇ 'ਚ ਜੀ ਜੰਤੂ ਜੇ ਫਿਰਦੇ ਸੀਗੇ, ਉਸ ਕਰਕੇ ਅਸੀਂ ਬੱਚਿਆਂ ਨੂੰ ਪਾਣੀ ਦੇ ਵਿੱਚ ਨਹੀਂ ਪਾ ਰਹੇ। ਤੇ ਕੀ ਪ੍ਰੋਬਲਮ ਆ ਰਹੀ ਹੈ ਬਰਸਾਤੀ ਪਾਣੀ ਦੇ ਨਾਲ? ਨਿਕਾਸੀ ਹੈ ਨਹੀਂ ਕਿਸੇ ਪਾਸੇ, ਪਾਣੀ ਸਾਰਾ ਨਾਲ ਟੋਬਾ ਹੈ ਸਕੂਲ ਦੇ ਨਾਲ ਹੀ, ਉਹਦਾ ਸਾਰਾ ਪਾਣੀ ਕੰਪਲੈਕਸ ਦੇ ਵਿੱਚ ਗਰਾਊਂਡ ਦੇ ਵਿੱਚ ਆ ਰਿਹਾ, ਜਿਹਦੇ ਕਾਰਨ ਉਹ ਰੂਮਸ ਤੱਕ ਪਹੁੰਚ ਜਾਂਦਾ ਹੈ, ਅਤੇ ਬੱਚਿਆਂ ਦਾ ਜਿਹੜਾ ਹੈਗਾ ਚੱਲਣਾ ਫਿਰਨਾ ਸਾਰਿਆਂ ਦਾ ਹੀ ਬਿਹਤਰ ਹੋਇਆ, ਮਤਲਬ ਬਹੁਤ ਔਖਾ ਹੋਇਆ ਪਿਆ, ਉਹਦੇ ਕਰਕੇ ਸਾਨੂੰ ਕੰਪਿਊਟਰ ਲੈਬ ਦੇ ਵਿੱਚ ਹੀ ਬੱਚਿਆਂ ਨੂੰ ਜਿਹੜਾ ਹੈਗਾ ਪੜ੍ਹਾਉਣਾ ਪੈ ਰਿਹਾ। ਖਰੜ ਤੋਂ ਡੇਵਿਡ ਵਰਮਾ ਦੀ ਰਿਪੋਰਟ, ਚੈਨਲ 2।